ਸਿਰਫ ਇਹ ਇੱਕ ਚਮਚ ਲੈ ਲਓ, ਤੁਹਾਡੀ ਫੇਫੜਿਆਂ ਵਿੱਚ ਜੰਮੀ ਹੋਈ ਬਲਗਮ ਬਾਹਰ ਨਿਕਲ ਜਾਵੇਗੀ। ਚਾਹੇ ਤੁਹਾਨੂੰ ਕਿੰਨੀ ਵੀ ਪੁਰਾਣੀ ਖੰਘ ਦੀ ਸਮੱਸਿਆ ਹੈ, ਸਰੀਰ 'ਚ ਬਲਗਮ ਬਹੁਤ ਜ਼ਿਆਦਾ ਬਣਦੀ ਹੈ ਜਾਂ ਫਿਰ ਰੇਸ਼ੇ ਦੀ ਸਮੱਸਿਆ ਰਹਿੰਦੀ ਹੈ। ਰੇਸ਼ੇ ਦੇ ਕਾਰਨ ਸਿਰ ਦਰਦ ਰਹਿੰਦਾ ਹੈ, ਸਾਇਨਸ ਦੀ ਸਮੱਸਿਆ ਹੋ ਗਈ ਹੈ, ਤਾਂ ਇਹ ਨੁਸਖਾ ਜ਼ਰੂਰ ਲੈ ਕੇ ਦੇਖੋ। ਤੁਹਾਡੀਆਂ ਕਫ ਦੀਆਂ ਸਭ ਸਮੱਸਿਆਵਾਂ ਠੀਕ ਹੋ ਜਾਣਗੀਆਂ। ਇਸ ਨੁਸਖੇ ਲਈ ਇੱਕ ਚਮਚ ਗਰਮ ਕਰ ਲਓ ਤੇ ਇਸ ਵਿੱਚ ਸ਼ਹਿਦ, ਇੱਕ ਚੁਟਕੀ ਕਾਲੀ ਮਿਰਚ ਤੇ ਇੱਕ ਚੁਟਕੀ ਕਾਲਾ ਨਮਕ ਮਿਲਾ ਕੇ ਇਸ ਮਿਸ਼ਰਣ ਨੂੰ ਹੌਲੀ-ਹੌਲੀ ਚੱਟ ਲਓ। ਤੁਹਾਡੀ ਖੰਘ, ਜ਼ੁਕਾਮ ਤੇ ਬਲਗਮ ਦੀ ਸਮੱਸਿਆ ਬਿਲਕੁਲ ਠੀਕ ਹੋ ਜਾਵੇਗੀ।